ਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਹ ਸੰਗਤ ਜੀ ਕਰੋ ਰਸਨਾਨ ਪੁੱਤਰ ਸਾਰੇ ਗੱਜ ਕੇ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਵੱਡਿਆਂ ਭਾਗਾਂ ਵਾਲੇ ਹਾਂ ਜੋ ਇੱਕ ਸੰਗਤ ਦੇ ਰੂਪ ਵਿੱਚ ਇੱਕ ਪਰਿਵਾਰ ਦੇ ਰੂਪ ਵਿੱਚ ਇਕੱਤਰ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ ਅੱਜ ਮੈਂ ਤੁਹਾਡੇ ਸਾਹਮਣੇ ਇੱਕ ਜ਼ਫਰਨਾਮਾ ਪੇਸ਼ ਕਰਨ ਜਾ ਰਿਹਾ ਹਾਂ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਇੱਕ ਚਿੱਠੀ ਦੇ ਰੂਪ ਵਿੱਚ ਲਿਖ ਕੇ ਭੇਜਿਆ ਸੀ ਐ ਨਿਪੁੰਨ ਸਿੱਖ ਸਲਤਨਤ ਦੇ ਬਾਦਸ਼ਾਹ ਰੰਗ ਜੇਬ ਤੂੰ ਪੁਲੰਦਾ ਝੂਠ ਦਾ ਤੇ ਤੂੰ ਐ ਬੰਦਾ ਪੁਰਫੁਰੇ ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ ਮੈਂ ਸ਼ੁਰੂ ਕਰ ਦਾਹ ਚਿੱਠੀ ਆਪਣੀ ਦਾ ਸਿਲਸਿਲਾ ਵੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਬੁਸਦਿਲਾ ਵਾਹਿਗੁਰੂ ਦੇ ਨਾਮ ਦਾ ਲਿਖ ਦਾਹ ਪਹਿਲਾ ਹਰਫ ਮੈਂ ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ ਪਰ ਤੇਰੀ ਸੂਰਤ ਹੈ ਲੱਗਦੀ ਸਿਤਮ ਗਰਕਮ ਬਖਤ ਦੀ ਤੇਰੀ ਤਸਵੀਰ ਦੇਨ ਮਨ ਕੇ ਕੈਦ ਖਾਨੇ ਮੌਤ ਦੇ ਡੰਡਿਆਂ ਦੇ ਨਾਲ ਕੱਢੇ ਅਰਥ ਤੂੰ ਡੰਡੌਤ ਦੇ ਇਹ ਤੇਰੀ ਕੜ ਵੀ ਕਮੀਨੀ ਬਦਲਿਆਂ ਦੀ ਪਾਮਨਾ ਹੁਣ ਚਾਹੁੰਦੀ ਐ ਜੋਰ ਗੋਬਿੰਦ ਦਾ ਅੱਜ ਮਾਰਮਾ ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ ਜਿਸਨੇ ਤੇਰੀ ਸਲਤਨਤ ਤੇ ਬਾਦਸ਼ਾਹੀ ਜਲਣੀ ਕੀ ਹੋਇਆ ਜੇ ਸ਼ੇਰ ਦੇ ਬੱਚੇ ਤੁਮਾਰੇ ਗਿੱਦੜਾ ਕੀ ਹੋਇਆ ਜੇ ਲਿੱਦ ਤੂੰ ਫਿਰਦਾ ਫੁੜਾਈ ਲਿੱਦੜਾ ਜੋ ਖੁਦਾ ਦੇ ਨਾਮ ਤੇ ਚੁੱਕੀਆਂ ਕਸਮਾਂ ਮਰ ਗਈਆਂ ਤੇਰੀਆਂ ਪੰਜੇ ਨਿਵਾਜਾਂ ਨੂੰ ਕਲੰਕਤ ਕਰ ਗਈਆਂ ਆ ਸੁਣਾਵਾਂ ਕਿਸ ਤਰ੍ਹਾਂ ਜੋ ਦੇਣ ਕਰਦੇ ਗੁਫ਼ਤਗੂ ਆਪ ਖਾਵਾਂ ਕਿਸ ਤਰ੍ਹਾਂ ਲੜਦੇ ਨੇ ਜੰਗਾਂ ਜੰਗ ਜੂ ਜੰਗ ਦੇ ਮੈਦਾਨ ਵਿੱਚ ਫੌਜਾਂ ਸਜਾਈਆਂ ਜਾਂਦੀਆਂ ਹੋ ਕੇ ਆਮੋ ਸਾਹਮਣੇ ਤੇ ਗਾਂ ਉਠਾਈਆਂ ਜਾਂਦੀਆਂ ਜੇ ਨਾ ਫੌਜਾਂ ਨੂੰ ਲੜਾਉਣਾ ਚਾਹੁਣ ਯੋਧੇ ਸ਼ਕਰੇ ਦੋਹਾਂ ਤਰ੍ਹਾਂ ਦੇ ਸੂਰਮੇ ਜਰਨੈਲ ਕਰਦੇ ਟੱਕਰੇ ਤੂੰ ਹੀ ਏਦਾਂ ਫੌਜ ਲੈ ਕੇ ਅੱਜ ਮੇਰੇ ਰੂਬਰੂ ਮੈਂ ਲੜਾਂਗਾ ਜੱਗ ਉਸੇ ਹੀ ਤਰ੍ਹਾਂ ਦੀ ਹੂ ਬਹੂ ਓ ਖੁਦਾ ਦੇ ਮੁਜਰਮਾ ਤੂੰ ਬਾਦਸ਼ਾਹ ਮਰੇ ਦੂਦ ਹੈ ਆਪਣੀ ਹੀ ਅੱਗ ਅੰਦਰ ਸੜ ਰਿਹਾ ਨਮ ਰੂਦ ਹੈ ਆਪੜਾਵਾਂ ਰੱਬ ਦੀ ਤਹਿਰੀਰ ਅਨਪੜ ਆਲਮਾ ਆਪ ਖਾਵਾਂ ਰੱਬ ਦੀ ਰਹਿਮਤ ਦਾ ਜਲਵਾ ਜਾਲਮਾ ਸੋਨੋ ਬੋਲੇ ਬਾਦਸ਼ਾਹ ਇਹ ਵਕਤ ਦੀ ਆਵਾਜ਼ ਹੈ ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ ਹੈ ਇਹ ਤਬਾਹੀ ਹੈ ਉਹੀ ਉਜੜੇ ਵਸਾਵਨ ਵਾਸਤੇ ਇਹ ਤਬਾਹੀ ਹੈ ਉਹੀ ਰੋਂਦੇ ਹਸਾਵਨ ਵਾਸਤੇ ਜੋ ਹੈ ਕੀਤਾ ਤੇਰੀਆਂ ਫੌਜਾਂ ਗੜੀ ਚਮਕੌਰ ਵਿੱਚ ਬੁਝਦਲੀ ਨੀ ਉਸ ਤੋਂ ਵੱਡੀ ਹੈ ਕੋਈ ਉਸ ਦੌਰ ਵਿੱਚ ਫੁੰਡਿਆ ਜਾ ਤੀਰ ਮੇਰੇ ਖਾਨ ਨਾ ਹਰ ਖਾਨ ਨੂੰ ਸਭ ਤੇਰੇ ਜਰ ਨਾਲ ਫਿਰਦੇ ਸੀ ਲਕਾਉਂਦੇ ਜਾਨ ਨੂੰ ਕੱਟ ਗਏ ਤੇਰੇ ਹਜ਼ਾਰ ਸੀ ਸਿਪਾਹੀ ਕੱਟ ਗਏ ਡੱਟ ਗਏ ਮੇਰੇ ਲੜਾਕੇ ਸਿੰਘ ਚਾਲੀ ਡੱਟ ਗਏ ਉਹ ਤੇਰਾ ਖ ਵਾਜਾ ਹੈ ਜੋ ਮਰਦੂਦ ਵੱਡਾ ਸੂਰਮਾ ਜੇ ਨਾ ਲੁਕਦਾ ਉਸ ਦਾ ਮੈਂ ਕੁੱਟ ਦਿੰਦਾ ਸੂਰਮਾ ਉਸ ਘੜੀ ਖੂਦਾ ਨੇ ਕੀਤੀ ਆਪ ਮੇਰੀ ਰੈਬਰੀ ਆਪਣੇ ਬੰਦੇ ਦੀ ਕੀਤੀ ਆਪ ਬੰਦਾ ਪਰਵਰੀ
ਮੈਂ ਹਜ਼ਾਰਾਂ ਘੇਰਿਆਂ ਨੂੰ ਤੋੜ ਕੇ ਹਾਂ ਆ ਗਿਆ ਬਾਦਸ਼ਾਹ ਮੈਂ ਤੇਰਾ ਮੂੰਹ ਮੋੜ ਕੇ ਹਾਂ ਆ ਗਿਆ ਝੂਠੀਆਂ ਕਸ ਮਾਂ ਦਾ ਸਾਰਾ ਤੂੰ ਹੀ ਜ਼ਿੰਮੇਵਾਰ ਹੈ ਤੂੰ ਖੁਦਾ ਦੀ ਨਜ਼ਰ ਵਿੱਚ ਸ਼ੈਤਾਨ ਹੈ ਮੱਕਾਰ ਹੈ ਤੂੰ ਹੈ ਝੂਠਾ ਬਾਦਸ਼ਾਹ ਤੇ ਜ਼ਿੰਦਗੀ ਦਾ ਕੋੜ ਹੈ ਤੂੰ ਖੜਾ ਉਦਰੇ ਆ ਕਿਨਾਰੇ ਖੋਖਲਾ ਇੱਕ ਬੋੜ ਹੈ ਉਸ ਨੂੰ ਕੀ ਆਚਿਓ ਨੀ ਸੱਚ ਜਿਸ ਦਾ ਜਾਰ ਹੈ ਉਸ ਨੂੰ ਕੀ ਫਿਕਰ ਜਿਸ ਦਾ ਰੱਬ ਪਹਿਰੇਦਾਰ ਹੈ ਵਾਲ ਮੇਰਾ ਇੱਕ ਵੀ ਵਿੰਗਾ ਤੂੰ ਕਰ ਸਕਦਾ ਨਹੀਂ ਖਾਲਸਾ ਮੇਰਾ ਤਾਂ ਹਸ਼ਰਾ ਤੀਕ ਮਾਰ ਸਕਦਾ ਨਹੀਂ ਮੈਂ ਖਤਮ ਕਰਦਾ ਹਾਂ ਚਿੱਠੀ ਖੋਲਿਆ ਜਿਸ ਪਾਜ ਹੈ ਬਸ ਚੰਦ ਦਿਨਾਂ ਦਾ ਇਹ ਜੋ ਤੇਰਾ ਰਾਜ ਹੈ ਤੂੰ ਹਵਾ ਵੀ ਨਹੀਂ ਛੂ ਸਕਦਾ ਗੋਬਿੰਦ ਦੀ ਬਸ ਫੂਕ ਹੀ ਨਿਕਲੀ ਸਮਝੋ ਬਾਦਸ਼ਾਹ ਹਿੰਦ ਦੀ ਜੇ ਹੈ ਚਾਦਰ ਪੇੜੀਏ ਤੈਨੂੰ ਮਰਨ ਦੀ ਹੈ ਲਾਲਸਾ ਮੈਂ ਤੇਰੇ ਪਿੱਛੇ ਲਗਾਉਣਾ ਸ਼ੇਰ ਬੱਬਰ ਖਾਲਸਾ ਸੱਚ ਦਾ ਝੰਡਾ ਮੈਂ ਤੇਰੇ ਤਖਤਾਂ ਉੱਤੇ ਗੱਡ ਕੇ ਰਾਹ ਉਲੀਕਾਂ ਗਾ ਮੈਂ ਇੱਕ ਨਵਾਂ ਤੀਰ ਆਪਣਾ ਛੱਡ ਕੇ ਇੱਕ ਤੀਰ ਆਪਣਾ ਛੱਡ ਕੇ ਇੱਕ ਤੀਰ ਆਪਣਾ ਛੱਡ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿ